ਸਤਿ ਸ਼੍ਰੀ ਅਕਾਲ ਦਰਸ਼ਕੋ। ਅੱਜ ਦਾ ਜਿਹੜਾ ਸਾਡੀ ਚਰਚਾ ਦਾ ਵਿਸ਼ਾ ਹੈ ਉਹ ਡੋਨਰ ਐਗ IVF ਹੈ। ਮੈਂ ਕਾਫੀ ਟਾਈਮ ਤੋਂ ਡੋਨਰ ਐਗ IVF ਤੇ ਇੱਕ ਵੀਡੀਓ ਬਣਾਉਣ ਦੇ ਬਾਰੇ ਸੋਚ ਰਹੀ ਸੀ। ਇਹ ਕਹਾਣੀ ਇੱਕ ਇਸ ਤਰ੍ਹਾਂ ਦੇ ਪੇਸ਼ੈਂਟ ਦੀ ਹੈ ਜੋ ਮੇਰੇ ਕੋਲ ਆਏ ਸਨ ਤੇ ਉਹਨਾਂ ਦੀ ਉਮਰ 37-38 ਸਾਲ ਦੀ ਸੀ ਤੇ IVF ਦੀ ਟ੍ਰੀਟਮੈਂਟ ਕਰਵਾਉਣਾ ਚਾਹੁੰਦੇ ਸਨ। ਪਹਿਲੇ ਉਹਨਾਂ ਨੇ ਕਾਫੀ 8-10 ਸਾਲ ਟਰਾਈ ਕਰ ਲਿਆ ਸੀ, ਕਿਸੇ ਵੀ ਹੋਰ ਤਰੀਕੇ ਨਾਲ ਟ੍ਰੀਟਮੈਂਟ ਨਹੀਂ ਹੋ ਰਹੀ ਸੀ ਤੇ ਹੁਣ ਉਹਨਾਂ ਕੋਲ ਪੈਸੇ ਵੀ ਸਨ ਤੇ ਕਹਿੰਦੇ ਕਿ ਸਾਡੀ IVF ਦੀ ਟ੍ਰੀਟਮੈਂਟ ਕਰ ਦਿਓ। ਕਿਉਂਕਿ ਉਹਨਾਂ ਦੀ ਉਮਰ 37-38 ਸਾਲ ਸੀ ਤਾਂ ਮੈਂ ਉਹਨਾਂ ਨੂੰ ਬਿਠਾ ਕੇ ਸਮਝਾਇਆ ਕਿ ਤੁਹਾਡੇ ਆਪ ਦੇ ਐਗ ਜਿਹੜੇ ਹੈਗੇ ਆ ਉਹਨਾਂ ਨਾਲ ਜੇ ਅਸੀਂ IVF ਕਰਾਂਗੇ ਤਾਂ ਸਕਸੈਸ ਰੇਟ ਜਿਹੜਾ ਹੈਗਾ ਉਹ 20% ਹੋਏਗਾ। ਉਹ ਕਹਿੰਦੇ ਕਿ ਨਹੀਂ, ਅਸੀਂ ਤਾਂ ਆਪਣੇ ਐਗ ਨਾਲ ਹੀ ਟਰਾਈ ਕਰਨਾ ਹੈ, ਅਸੀਂ ਡੋਨਰ ਐਗ ਨਹੀਂ ਲੈਣਾ ਹੈ ਤੇ ਮੈਂ ਉਹਨਾਂ ਦਾ IVF ਟ੍ਰੀਟਮੈਂਟ ਕੀਤਾ। ਹੁਣ 37-38 ਸਾਲ 'ਤੇ ਜਦੋਂ ਉਹਨਾਂ ਦੀ ਓਵਰੀਜ਼ 'ਚ ਰਿਜ਼ਰਵਸ ਘੱਟ ਸਨ ਤਾਂ ਉਹਨਾਂ ਦੇ 2-3 ਹੀ ਐਗ ਬਣੇ, ਉਹਨਾਂ ਤੋਂ ਐਂਬਰੀਓ ਜਿਹੜਾ ਹੈ ਕੋਈ ਵੀ ਨਹੀਂ ਬਣਿਆ ਤਾਂ ਇਹ ਸਾਈਕਲ ਸਾਨੂੰ ਕੈਂਸਲ ਕਰਨਾ ਪਿਆ। ਹੁਣ ਇਹ ਪੇਸ਼ੈਂਟ ਮੇਰੇ ਤੋਂ ਕਾਫੀ ਨਾਰਾਜ਼ ਹੋ ਗਿਆ। ਮੈਨੂੰ ਕਹਿੰਦੇ ਕਿ ਤੁਸੀਂ ਸਾਡੇ 'ਤੇ ਥੋੜ੍ਹਾ ਜ਼ੋਰ ਪਾਉਣਾ ਸੀ, ਸਾਨੂੰ ਕੀ ਪਤਾ ਸੀ ਕਿ ਇਸ ਤਰ੍ਹਾਂ ਹੋ ਜਾਏਗਾ ਅਤੇ ਜੇ ਤੁਸੀਂ ਥੋੜ੍ਹਾ ਜਿਹਾ ਜ਼ੋਰ ਪਾਉਂਦੇ ਤਾਂ ਇਹ ਟ੍ਰੀਟਮੈਂਟ 'ਤੇ ਡਾਕਟਰ ਕੋਈ ਪ੍ਰੈਸ਼ਰ ਨਹੀਂ ਪਾ ਸਕਦਾ। ਡਾਕਟਰ ਦਾ ਕੰਮ ਹੈ ਸਿਰਫ ਚੋਇਸਿਸ ਦੇਣਾ। ਇਹ ਡਿਸੀਜਨ ਮੇਕਿੰਗ ਜਿਹੜੀ ਹੈਗੀ ਆ ਉਹ ਪੇਸ਼ੈਂਟ ਨੇ ਕਰਨੀ ਹੁੰਦੀ। ਹੁਣ ਜਦੋਂ ਵੀ ਡੋਨਰ ਐਗ IVF ਦੀ ਗੱਲ ਕਰੀਏ ਤਾਂ ਇੱਕ ਤਾਂ ਕਲੀਅਰ ਕੱਟ ਇੰਡੀਕੇਸ਼ਨਸ ਹੁੰਦੀਆਂ ਹਨ। ਕਲੀਅਰ ਕੱਟ ਇੰਡੀਕੇਸ਼ਨਸ ਵਿੱਚ ਦੋ ਨੇ, ਜਿਸ ਤਰ੍ਹਾਂ ਕਿ ਇੱਕ ਹੈ ਪ੍ਰੀਮੈਚੁਰ ਮੀਨੋਪੌਜ਼, ਯਾਨੀ ਕਿ ਟਾਈਮ ਤੋਂ ਪਹਿਲੇ ਹੀ ਪੇਸ਼ੈਂਟ ਦੇ ਪੀਰੀਅਡਸ ਜਿਹੜੇ ਹੈਗੇ ਉਹ ਬੰਦ ਹੋ ਗਏ। ਜਿੱਦਾਂ ਕਈ ਲੋਕਾਂ ਨੂੰ 25 ਸਾਲ 30 ਸਾਲ 'ਤੇ ਹੀ ਪੀਰੀਅਡਸ ਬੰਦ ਹੋ ਜਾਂਦੇ ਆ, ਉਹਨਾਂ ਦੀ ਓਵਰੀ 'ਚ ਕੋਈ ਐਗ ਨਹੀਂ ਹੁੰਦਾ ਅਤੇ ਉਹਨਾਂ ਕੋਲ ਕੋਈ ਹੋਰ ਆਪਸ਼ਨ ਨਹੀਂ ਹੁੰਦੀ। ਔਰ ਦੂਸਰਾ ਹੁੰਦਾ ਹੈਗਾ ਇੱਕ ਪ੍ਰੀਮੈਚੁਰ ਮੀਨੋਪੌਜ਼, ਜਿਹੜਾ 40 ਸਾਲ 38 ਸਾਲ 'ਤੇ ਹੀ ਪੀਰੀਅਡਸ ਬੰਦ ਹੋਣ ਦੀ ਸ਼ਿਕਾਇਤ ਜਿਹੜੀ ਆਮ ਕਰਕੇ 50 ਸਾਲ 'ਤੇ ਵੀ ਹੁੰਦੀ ਹੈ। ਉਹਨਾਂ ਪੇਸ਼ੈਂਟਸ ਵਿੱਚ ਵੀ ਜਦ ਕੋਈ ਐਗ ਨਹੀਂ ਹੈ ਜਾਂ ਪੀਰੀਅਡਸ ਆਉਣ ਤੋਂ ਕਾਫੀ ਚਿਰ ਬਾਅਦ ਡੋਨਰ ਐਗ ਤੋਂ ਇਲਾਵਾ ਹੋਰ ਕੋਈ ਆਪਸ਼ਨ ਨਹੀਂ ਹੁੰਦੀ। ਹੁਣ ਇੱਕ ਵਿਚਾਲੇ ਹੁੰਦੇ ਹਨ ਗ੍ਰੇ ਜ਼ੋਨਸ। ਗ੍ਰੇ ਜ਼ੋਨ ਵਾਲੇ ਪੇਸ਼ੈਂਟ ਜਿਹੜੇ ਆ ਉਹ ਥੋੜ੍ਹੇ ਜਿਹੇ ਟਰਬਲ ਹੁੰਦੇ ਆ ਕਿਉਂਕਿ ਉਹਨਾਂ ਦੀ ਏਜ ਹੁੰਦੀ ਹੈ 37-38 ਸਾਲ। ਉਹ ਸਮਝ ਨਹੀਂ ਪਾਉਂਦੇ ਕਿ ਅਸੀਂ ਅੱਗੇ ਕੀ ਕਰੀਏ। ਜਦੋਂ ਵੀ ਅਸੀਂ ਕਿਸੇ ਪੇਸ਼ੈਂਟ ਨੂੰ ਡੋਨਰ ਐਗ IVF ਦੀ ਸਲਾਹ ਦਿੰਦੇ ਹਾਂ ਤਾਂ ਉਹ ਜੇ ਕਲੀਅਰ ਕੱਟ ਨਾ ਹੋਵੇ ਤਾਂ ਉਹਦੇ ਵਿੱਚ 5-6 ਟਾਈਪ ਨਾਲ ਪੇਸ਼ੈਂਟ ਰਿਸਪੌਂਡ ਕਰਦਾ ਹੈ। ਇੱਕ ਤਾਂ ਪੇਸ਼ੈਂਟ ਐਕਸੈਪਟ ਹੀ ਨਹੀਂ ਕਰ ਪਾਉਂਦਾ, ਉਹਨੂੰ ਲੱਗਦਾ ਹੈ ਕਿ ਇਹ ਮੈਨੂੰ ਕੀ ਸਲਾਹ ਦੇ ਦਿੱਤੀ। ਡਾਕਟਰ ਨਾਲ ਨਾਰਾਜ਼ ਹੀ ਹੋ ਜਾਂਦੇ ਕਈ ਪੇਸ਼ੈਂਟਸ ਕਿ ਇਹ ਮੈਨੂੰ ਕੀ ਸਲਾਹ ਦੇ ਦਿੱਤੀ। ਉਹ ਸੋਚ ਨਹੀਂ ਪਾਉਂਦੇ ਕਿ ਡਾਕਟਰ ਤੁਹਾਡੇ ਫਾਇਦੇ ਦੀ ਗੱਲ ਕਰ ਰਿਹਾ ਹੈ। ਕੁਝ ਪੇਸ਼ੈਂਟਸ ਹੁੰਦੇ ਨੇ ਉਹ ਕਿਉਂਕਿ ਸੋਚ ਹੀ ਨਹੀਂ ਪਾਉਂਦੇ ਤਾਂ ਉਹ ਲੋਸ ਟੂ ਫੋਲੋ ਅਪ ਹੋ ਜਾਂਦੇ, ਮਤਲਬ ਦੁਬਾਰਾ ਕਦੇ ਵਿਜ਼ਿਟ ਨਹੀਂ ਕਰਦੇ। ਇੱਕ ਸੈੱਟ ਆਫ ਪੇਸ਼ੈਂਟਸ ਹੁੰਦੇ ਨੇ ਜਿਹੜੇ ਥੋੜੀ ਸਮਝਦਾਰੀ ਨਾਲ ਫੈਸਲਾ ਲੈ ਪਾਉਂਦੇ ਨੇ। ਉਹ ਕਹਿੰਦੇ ਨੇ ਕਿ ਕੋਈ ਗੱਲ ਨਹੀਂ ਮੈਮ, ਤੁਸੀਂ ਪਹਿਲੇ ਇੱਕ ਸੈਲਫ ਸਾਈਕਲ ਕਰੋ, ਜੇ ਇਹ ਫੇਲ ਹੋ ਜਾਏਗਾ ਤਾਂ ਫਿਰ ਅਸੀਂ ਡੋਨਰ ਵੱਲ ਜਾਵਾਂਗੇ। ਇੱਕ ਪੇਸ਼ੈਂਟ ਹੁੰਦੇ ਹਨ ਜਿਹੜੇ ਡਿਸਾਈਡ ਵੀ ਨਹੀਂ ਕਰ ਪਾਉਂਦੇ, ਸੈਲਫ ਸਾਈਕਲ ਵੀ ਕਰਾ ਲੈਂਦੇ ਆ ਤੇ ਉਹਨਾਂ ਦੇ ਪੈਸੇ ਵੀ ਮੁੱਕ ਜਾਂਦੇ ਆ ਤੇ ਫਿਰ ਉਹ ਡੋਨਰ ਐਗ ਕਰਾ ਹੀ ਨਹੀਂ ਪਾਉਂਦੇ। ਇੱਕ ਸੈੱਟ ਆਫ ਪੇਸ਼ੈਂਟਸ ਹੁੰਦੇ ਆ ਜਿਨ੍ਹਾਂ ਨੂੰ ਦੱਸਿਆ ਵੀ ਜਾਂਦਾ ਹੈ ਕਿ 10-20% ਚਾਂਸ ਹੈ ਸਕਸੈਸ ਦੇ, ਤਾਂ ਵੀ ਉਹ ਡਾਕਟਰ ਨੂੰ ਬਲੇਮ ਕਰਦੇ ਆ ਕਿ ਤੁਸੀਂ ਸਾਡਾ ਟ੍ਰੀਟਮੈਂਟ ਵਧੀਆ ਨਹੀਂ ਕੀਤਾ, ਸਾਡੇ ਰਿਜ਼ਲਟ ਨਹੀਂ ਆਏ। ਕੁਝ ਸੈੱਟ ਆਫ ਪੇਸ਼ੈਂਟਸ ਹੁੰਦੇ ਆ ਜਿਹੜੇ ਵਧੀਆ ਰਹਿ ਜਾਂਦੇ ਆ, ਜਿਨ੍ਹਾਂ ਦੇ ਆਪਣੇ ਐਗ ਨਾਲ ਹੀ ਯੂਜ਼ ਕਰਨ ਨਾਲ ਪ੍ਰੈਗਨੈਂਸੀ ਵੀ ਹੋ ਜਾਂਦੀ ਹੈ, ਲਾਈਵ ਬਰਥ ਵੀ ਹੋ ਜਾਂਦਾ। ਔਰ ਇੱਕ ਲਾਸਟ ਸੈੱਟ ਆਫ ਪੇਸ਼ੈਂਟ ਹੁੰਦਾ ਜਿਨ੍ਹਾਂ ਦੇ ਅਸੀਂ ਸੈਲਫ ਸਾਈਕਲ ਕਰਦੇ ਹਾਂ, ਉਹਨਾਂ ਦੇ ਪ੍ਰੈਗਨੈਂਸੀ ਵੀ ਹੋ ਜਾਂਦੀ ਹੈ ਪਰ ਅਨਫੋਰਚੂਨੇਟਲੀ ਉਹਨਾਂ ਦੇ ਪ੍ਰੈਗਨੈਂਸੀ ਜਿਹੜੀ ਹੈਗੀ ਆ ਉਹ ਲਾਈਵ ਬਰਥ ਵਿੱਚ ਚੇਂਜ ਨਹੀਂ ਹੁੰਦੀ। ਮਤਲਬ ਪ੍ਰੈਗਨੈਂਸੀ ਅੱਗੇ ਨਹੀਂ ਚੱਲਦੀ, ਬੇਬੀ ਹੱਥ ਨਹੀਂ ਲੱਗਦਾ, ਜਾਂ ਤਾਂ ਕੋਈ ਜਮਾਂਦਰੂ ਨੁਕਸ ਨਿਕਲ ਆਉਂਦੇ ਹੈ ਜਾਂ ਹਾਰਟਬੀਟ ਆ ਕੇ ਚਲੀ ਜਾਂਦੀ ਹੈ। ਉਹ ਪੇਸ਼ੈਂਟਸ ਵੀ ਕਈ ਵਾਰੀ ਡਾਕਟਰ ਨੂੰ ਬਲੇਮ ਕਰਦੇ ਆ ਕਿ ਸਾਡੀ ਪ੍ਰੈਗਨੈਂਸੀ ਹੋ ਗਈ ਪਰ ਅੱਗੇ ਨਹੀਂ ਚੱਲੀ, ਉਹਦਾ ਕੀ ਫਾਇਦਾ ਹੈ। ਹੁਣ ਇਹ ਅਦਰਵਾਈਜ਼ ਅਸੀਂ ਨੇਚਰ ਵਿੱਚ ਦੇਖੀਏ ਤਾਂ 37-38 ਸਾਲ ਜਾਂ 35 ਸਾਲ ਤੋਂ 40 ਸਾਲ ਵਿੱਚ ਐਗ ਦੀ ਕੁਆਲਿਟੀ ਜਿਹੜੀ ਹੈ ਉਹ ਡਿਟੀਰੀਓਰੇਟ ਹੁੰਦੀ ਜਾਂਦੀ ਹੈ। ਔਨ ਟੌਪ ਆਫ ਦੈਟ ਜਿਹੜੀ ਓਵਰੀਜ਼ 'ਚ ਲਾਸਟ ਲੋਟ ਆਫ ਐਗਸ ਹੁੰਦੇ ਆ ਉਹ ਯੂਜ਼ ਹੋ ਰਹੇ ਹੁੰਦੇ ਆ ਤਾਂ ਉਹਦੇ ਨਾਲ ਜਿਹੜਾ ਹੈਗਾ ਮਿਸਡ ਅਬੋਰਸ਼ਨ ਦਾ ਮਿਸਡ ਅਬੋਰਸ਼ਨ ਮੀਨਸ ਪ੍ਰੈਗਨੈਂਸੀ ਹੋਣਾ, ਉਹਦੇ 'ਚ ਹਾਰਟਬੀਟ ਆਉਣਾ, ਆ ਕੇ ਚਲੇ ਜਾਣਾ, ਜਾਂ ਫਿਰ ਬੇਬੀ ਵਿੱਚ ਜਮਾਂਦਰੂ ਨੁਕਸ, ਉਹਨਾਂ ਦੇ ਚਾਂਸ ਜ਼ਿਆਦਾ ਹੁੰਦੇ ਹਨ। ਔਰ 40 ਸਾਲ ਤੋਂ ਬਾਅਦ ਤਾਂ ਇਹ ਕਾਫੀ ਹੱਦ ਤੱਕ ਵੱਧ ਜਾਂਦੇ ਆ। ਸੋ 40 ਸਾਲ ਤੋਂ ਉੱਪਰ ਜਿਹੜੇ ਪੇਸ਼ੈਂਟਸ ਹੁੰਦੇ ਆ ਉਹਨਾਂ ਨੂੰ ਅਸੀਂ ਆਊਟਰਾਈਟਲੀ ਸਲਾਹ ਵੀ ਦੇ ਦਿੰਦੇ ਆ ਕਿ ਤੁਸੀਂ ਆਪਣੇ ਐਗ ਨਾ ਯੂਜ਼ ਕਰੋ। ਹੁਣ ਇੱਕ ਲਾਸਟ ਸੈੱਟ ਆਫ ਪੇਸ਼ੈਂਟਸ ਹੁੰਦੇ ਆ ਜਿਹੜੇ ਆਮ ਕਰਕੇ ਪਿੰਡਾਂ ਤੋਂ ਆਉਂਦੇ ਆ, ਜਿਹੜੇ ਕਹਿੰਦੇ ਡਾਕਟਰ ਸਾਹਿਬ ਸਾਨੂੰ ਕੁਝ ਨਹੀਂ ਪਤਾ ਤੇ ਤੁਸੀਂ ਦੱਸੋ ਕੀ ਕਰਨਾ। ਉਹ ਮੇਰੇ ਹਿਸਾਬ ਨਾਲ ਸਭ ਤੋਂ ਵਧੀਆ ਰਹਿ ਜਾਂਦੇ ਆ ਕਿਉਂਕਿ ਉਹ ਡਾਕਟਰ ਤੇ ਫੇਥ ਕਰਦੇ ਆ ਤੇ ਉਹਨਾਂ ਦਾ ਰਿਜ਼ਲਟ ਆਉਣ ਦੇ ਚਾਂਸਸ ਕਾਫੀ ਵੱਧ ਜਾਂਦੇ ਆ। ਹੁਣ ਨੈਕਸਟ ਇਹ ਹੈ, ਅਸੀਂ ਸਮਝਣਾ ਹੈ ਕਿ ਡੋਨਰ ਐਗ IVF ਦੇ ਪੇਸ਼ੈਂਟਸ ਦੇ ਦਿਮਾਗ ਵਿੱਚ ਕੀ ਸਵਾਲ ਹੁੰਦੇ ਹਨ
ਔਰ ਇਹਦਾ ਸਾਡੀ ਸਾਈਕੋਲੋਜੀ ਤੇ ਕਿਸ ਤਰ੍ਹਾਂ ਇਫੈਕਟ ਹੁੰਦਾ। ਕੁਝ ਪੇਸ਼ੈਂਟ ਤਾਂ ਇਹਦੇ ਬਾਰੇ ਸੋਚਦੇ ਹੀ ਨਹੀਂ ਹੈ, ਪਰ ਜਿਹੜਾ ਥੋੜਾ ਬਹੁਤ ਪੜ੍ਹਿਆ ਲਿਖਿਆ ਪੇਸ਼ੈਂਟ ਹੁੰਦਾ ਉਹ ਇਹਦੇ ਬਾਰੇ ਕਾਫੀ ਵਿਚਾਰ ਕਰਦਾ ਹੈ ਤੇ ਉਹ ਉਹਨਾਂ ਦੇ ਦਿਮਾਗ ਵਿੱਚ ਕੁਐਸਚਨ ਹੁੰਦੇ ਨੇ। ਪਹਿਲਾ ਹੁੰਦਾ ਕਿ ਮੈਮ ਕੀ ਜਿਹੜੀ ਹੈਗੀ ਹੈ ਇਹਨਾਂ ਦੀ ਬੱਚਿਆਂ ਦੀ ਸਾਡੇ ਨਾਲ ਸਾਡੀ ਫੈਮਿਲੀ 'ਚ ਲੱਗ ਜੇ ਤਾਂ ਨਹੀਂ ਲੱਗਣਗੇ, ਇਹਨਾਂ ਦੀ ਸ਼ਕਲ ਮਿਲੇਗੀ ਸਾਡੇ ਨਾਲ। ਤਾਂ ਉਹ ਜਿਹੜਾ ਹੈਗਾ ਉਹ ਆਪਣੇ ਡਾਕਟਰ ਤੇ ਫੇਥ ਕਰਨਾ ਪਏਗਾ, ਡਾਕਟਰ ਦੀ ਐਬਿਲਿਟੀ ਜਿਹੜੀ ਮੈਚਿੰਗ ਕਰਨ ਦੀ ਐਬਿਲਿਟੀ ਹੈ ਉਹਦੇ ਤੇ ਫੇਥ ਕਰਨਾ ਪਏਗਾ, ਕਿਉਂਕਿ ਅਸੀਂ ਡੋਨਰ ਜਿਹੜੇ ਹੈਗੇ 1 to 1 ਲਗਾਉਂਦੇ ਹਾਂ ਪੇਸ਼ੈਂਟ ਦੇ ਨਾਲ, ਡੋਨਰ ਬਿਲਕੁਲ ਮੈਚਿੰਗ ਕਰਕੇ ਲਗਾਉਂਦੇ ਹਾਂ ਔਰ ਸੋਸਾਇਟੀ 'ਚ ਕਾਈਂਡ ਆਫ ਪਤਾ ਹੀ ਨਹੀਂ ਚੱਲਦਾ ਕਿ ਇਹ ਆਪਦੇ ਐਗ ਦਾ ਹੈ ਜਾਂ ਡੋਨਰ ਐਗ ਦਾ। ਦੂਸਰਾ ਪੇਸ਼ੈਂਟ ਕਹਿੰਦੇ ਹਨ ਕਿ ਮੈਮ ਸਾਡੇ ਸੰਸਕਾਰ ਅਲੱਗ ਟਾਈਪ ਦੇ ਆ, ਅਸੀਂ ਇਸ ਕਾਸਟ ਨੂੰ ਬਿਲੋਂਗ ਕਰਦੇ ਹਾਂ। ਇਹ ਮੈਂ ਇਹਦੇ 'ਚ ਇੱਕ ਗੱਲ ਕਹਿਣਾ ਚਾਹਾਂਗੀ ਕਿ ਅਸੀਂ ਤੁਹਾਨੂੰ ਹਾਰਡਵੇਅਰ ਬਣਾ ਕੇ ਦੇਣਾ, ਇਹਦਾ ਸੌਫਟਵੇਅਰ ਤੁਸੀਂ ਆਪ ਬਣਾਉਣਾ। ਬੱਚੇ ਦੇ ਸੰਸਕਾਰ ਆਮ ਕਰਕੇ ਪਿੱਛੋਂ ਨਹੀਂ ਆਉਂਦੇ, ਬੱਚੇ ਦੇ ਸੰਸਕਾਰ ਬਣਾਏ ਜਾਂਦੇ ਹਨ। ਜੇ ਤੁਸੀਂ ਬੱਚੇ ਨੂੰ ਚੰਗੇ ਸੰਸਕਾਰ ਦਿਓਗੇ ਉਹ ਪੈਦਾ ਹੋਣ ਤੋਂ ਬਾਅਦ ਹੀ ਕੰਮ ਸ਼ੁਰੂ ਹੁੰਦਾ। ਸੋ ਉਹਦੇ ਵਿੱਚ ਡੋਨਰ ਦਾ ਜ਼ਿਆਦਾ ਰੋਲ ਨਹੀਂ ਹੈ। ਤੀਸਰਾ ਸਵਾਲ ਹੁੰਦਾ ਕਿ ਮੈਮ ਸਾਨੂੰ ਕੋਈ ਹੈਲਥ ਪ੍ਰੋਬਲਮ ਤਾਂ ਨਹੀਂ ਹੋ ਜਾਏਗੀ ਕਿ ਜਿੱਦਾਂ ਡੋਨਰ ਨੂੰ ਕੋਈ ਬਿਮਾਰੀ ਹੋਵੇ ਜਿਹੜੀ ਉਹਦੇ ਤੋਂ ਸਾਡੇ ਤੱਕ ਆ ਜਾਏ। ਤਾਂ ਮੈਂ ਇਹਦੇ ਵਿੱਚ ਇਹ ਕਹਿਣਾ ਚਾਹਾਂਗੀ ਕਿ ਜਿੰਨੇ ਟੈਸਟ ਪੇਸ਼ੈਂਟ ਦੇ ਹੁੰਦੇ ਹਨ ਉਸ ਤੋਂ ਜ਼ਿਆਦਾ ਟੈਸਟ ਡੋਨਰ ਦੇ ਕੀਤੇ ਜਾਂਦੇ ਹਨ, ਕਿਉਂਕਿ ਇਹਦੇ ਵਿੱਚ ਜ਼ਿੰਮੇਵਾਰੀ ਦਾ ਕੰਮ ਹੈ। ਅਸੀਂ ਇਹਦੇ ਵਿੱਚ ਇਸ ਤਰ੍ਹਾਂ ਨਹੀਂ ਕਰ ਸਕਦੇ ਕਿ ਡੋਨਰ ਨੂੰ ਕੋਈ ਬਿਮਾਰੀ ਹੋਵੇ। ਕੁਝ ਬਿਮਾਰੀਆਂ ਹੁੰਦੀਆਂ ਹਨ ਜਿਹੜੀਆਂ ਚੈੱਕ ਹੀ ਨਹੀਂ ਹੋ ਸਕਦੀਆਂ, ਉਹਨਾਂ ਨੂੰ ਛੱਡ ਦਿੱਤਾ ਜਾਏ, ਪਰ ਜਿਹੜੇ ਵੀ ਪੋਸੀਬਲ ਟੈਸਟ ਹਨ ਜਿਨ੍ਹਾਂ ਤੋਂ ਲੱਭਿਆ ਜਾ ਸਕਦਾ ਹੈ ਕਿ ਕੋਈ ਬਿਮਾਰੀ ਹੈ ਜਾਂ ਨਹੀਂ ਹੈ, ਜਿੱਦਾਂ ਕਿ ਥੈਲੇਸੀਮੀਆ ਜਾਂ ਫਿਰ HIV ਦਾ PCR ਟੈਸਟ, ਇਹ ਸਾਰੇ ਟੈਸਟ ਕੀਤੇ ਜਾਂਦੇ ਹਨ ਪਤਾ ਲਗਾਉਣ ਲਈ ਕਿ ਡੋਨਰ 'ਚ ਕੋਈ ਇਸ ਤਰ੍ਹਾਂ ਦੀ ਬਿਮਾਰੀ ਨਾ ਹੋਵੇ ਜਿਹੜੀ ਪੇਸ਼ੈਂਟ ਵਿੱਚ ਟ੍ਰਾਂਸਮਿਟ ਹੋ ਜਾਏ। ਨੈਕਸਟ ਜਿਹੜਾ ਹੈਗਾ ਉਹ ਇਹ ਹੁੰਦਾ ਹੈ ਕਿ ਕੁਝ ਲੋਕ ਚੋਇਸਿਸ ਦਿੰਦੇ ਹਨ। ਹੁਣ ਚੋਇਸਿਸ ਤਰ੍ਹਾਂ ਦੀਆਂ ਹੁੰਦੀਆਂ ਹਨ। ਕੁਝ ਪੇਸ਼ੈਂਟ ਕਹਿੰਦੇ ਹਨ ਕਿ ਜਿਹੜੀਆਂ ਫੀਜ਼ੀਬਲ ਹੁੰਦੀਆਂ, ਜਿੱਦਾਂ ਕੁਝ ਕਹਿੰਦੇ ਹਨ ਕਿ ਮੇਰੀ ਹਾਈਟ ਜ਼ਿਆਦਾ ਵਾਲਾ ਡੋਨਰ ਦੇ ਦਿਓ, ਜਾਂ ਮੈਨੂੰ ਫੇਅਰ ਕੰਪਲੈਕਸ਼ਨ ਦਾ ਡੋਨਰ ਚਾਹੀਦਾ ਹੈ, ਜਾਂ ਹਰ ਇੱਕ ਦੀ ਆਪਣੀ ਕੋਈ ਨਾ ਕੋਈ ਚੋਇਸ ਹੁੰਦੀ ਜਿਹਦਾ ਅਸੀਂ ਖਾਸ ਧਿਆਨ ਰੱਖਦੇ ਹਾਂ। ਮਗਰ ਕੁਝ ਪੇਸ਼ੈਂਟਸ ਜਿਹੜੇ ਉਹ ਕੁਝ ਬਹੁਤ ਹੀ ਅਨਹੋਣੀ ਚੋਇਸ ਕਿ ਮੈਮ ਪੰਡਤ ਡੋਨਰ ਲੱਭ ਦਿਓ ਜਾਂ ਜੀ ਜੱਟ ਡੋਨਰ ਲੱਭ ਦਿਓ, ਇਸ ਤਰ੍ਹਾਂ ਦੀਆਂ ਚੋਇਸਿਸ ਜਿਹੜੀਆਂ ਹੈਗੀਆਂ ਉਹ ਫੀਜ਼ੀਬਲ ਨਹੀਂ ਹੈ। ਔਰ ਕਈ ਵਾਰੀ ਤਾਂ ਅਸੀਂ ਡੋਨਰ ਦੀ ਕਈ ਵਾਰੀ ਕਾਸਟ ਵੀ ਨਹੀਂ ਪੁੱਛਦੇ, ਤੇ ਇਦਾਂ ਦੀ ਕਾਸਟਿਜ਼ਮ ਮੈਨੂੰ ਲੱਗਦਾ ਨਹੀਂ ਹੈ ਬੱਚੇ ਦੇ ਉੱਤੇ ਕੋਈ ਤਰ੍ਹਾਂ ਦਾ ਇਫੈਕਟ ਪਾਉਂਦੀਆਂ ਹਨ। ਕੁਝ ਲੌਂਗ ਟਰਮ ਪ੍ਰੋਬਲਮਸ ਹੁੰਦੀਆਂ ਹਨ, ਜਿੱਦਾਂ ਬੱਚੇ ਦੀ ਸਾਈਕੋਲੋਜੀ ਤੇ ਪੇਰੈਂਟਸ ਦੀ ਸਾਈਕੋਲੋਜੀ ਤੇ ਕੀ ਇਫੈਕਟ ਹੁੰਦਾ। ਇਹਦੇ ਤੇ ਇਹੀ ਕਹਿਣਾ ਚਾਹਾਂਗੀ ਕਿ ਜ਼ਿਆਦਾ ਇਹਦੇ ਬਾਰੇ ਇੱਕ ਵਾਰ ਜਦੋਂ ਟ੍ਰੀਟਮੈਂਟ ਸ਼ੁਰੂ ਹੋ ਜਾਂਦੀ ਹੈ, ਟ੍ਰੀਟਮੈਂਟ ਪਲਾਨ ਡਿਸਾਈਡ ਹੋ ਜਾਂਦਾ ਕਿ ਹੁਣ ਆਪਾਂ ਕੀ ਕਰਨਾ, ਉਸ ਤੋਂ ਬਾਅਦ ਜ਼ਿਆਦਾ ਸੋਚਣ ਦੀ ਲੋੜ ਨਹੀਂ ਹੈ। ਇੱਦਾਂ ਹੀ ਸੋਚੋ ਕਿ ਆਪਣਾ ਹੀ ਹੈ, ਕਿਉਂਕਿ ਇਹਦੇ ਵਿੱਚ 9 ਮਹੀਨੇ ਬੱਚੇ ਨੂੰ ਪੇਟ ਵਿੱਚ ਰੱਖਣਾ ਹੈ, ਫਿਰ ਬੱਚੇ ਨੂੰ ਜਨਮ ਦੇਣਾ, ਉਹਨੂੰ ਦੁੱਧ ਪਿਆਉਣਾ, ਤੇ ਇਹਦੇ ਨਾਲ ਕਾਫੀ ਬੌਂਡਿੰਗ ਜਿਹੜੀ ਹੈਗੀ ਆ ਉਹ ਹੋ ਜਾਂਦੀ। ਤੇ ਇਹਦੇ ਬਾਰੇ ਜੇ ਜ਼ਿਆਦਾ ਨਾ ਸੋਚੀਏ ਤਾਂ ਜ਼ਿਆਦਾ ਵਧੀਆ ਹੁੰਦਾ। ਪਰ ਫੈਸਲਾ ਉਦੋਂ ਹੀ ਲੈਣਾ ਚਾਹੀਦਾ ਹੈ ਜਦੋਂ ਇਰਾਦਾ ਪੱਕਾ ਹੋਵੇ। ਇਸ ਤਰ੍ਹਾਂ ਨਹੀਂ ਕਿ ਕਿਉਂਕਿ ਬੱਚੇ ਜਦੋਂ ਹੋ ਜਾਂਦੇ ਉਹ ਵਾਪਸ ਨਹੀਂ ਹੋ ਸਕਦੇ ਕਿ ਹੁਣ ਸਾਡਾ ਵਿਚਾਰ ਬਦਲ ਗਿਆ, ਹੁਣ ਅਸੀਂ ਚਾਹੁੰਦੇ ਹਾਂ ਕਿ ਇਹ ਨਾ ਹੋਵੇ, ਇਸ ਤਰ੍ਹਾਂ ਨਹੀਂ ਹੋ ਸਕਦਾ। ਸੋ ਟ੍ਰੀਟਮੈਂਟ ਕਰਨ ਤੋਂ ਪਹਿਲੇ ਇੱਕ ਵਧੀਆ ਕਾਉਂਸਲਿੰਗ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਔਰ ਸੈਕੰਡਲੀ, ਜੇ ਪਰਿਵਾਰ ਵਿੱਚ ਬਹੁਤ ਜ਼ਿਆਦਾ ਇਸ ਚੀਜ਼ ਨੂੰ ਨਾ ਫੈਲਾਇਆ ਜਾਏ, ਉਹ ਵੀ ਮੇਰੀ ਸਲਾਹ ਹੈ, ਕਿਉਂਕਿ ਇਹ ਚਲੋ ਫੈਮਿਲੀ ਵਿੱਚ ਤਾਂ ਕਈ ਪੇਸ਼ੈਂਟਸ ਨੇ ਆਪਣੇ ਘਰਦਿਆਂ ਤੋਂ ਪੈਸੇ ਲੈਣੇ ਹੁੰਦੇ ਆ ਤਾਂ ਉਹਨਾਂ ਨੂੰ ਕਾਈਂਡ ਆਫ ਥੋੜ੍ਹਾ ਬਹੁਤ ਦੱਸਣਾ ਪੈਂਦਾ ਹੈ, ਪਰ ਦੱਸਣ ਦੀ ਪ੍ਰੋਬਲਮ ਇਹ ਹੁੰਦੀ ਹੈ ਕਿ ਬਾਅਦ ਚੋਂ ਬੱਚੇ ਤੱਕ ਇਹ ਗੱਲ ਕਿਸੇ ਨਾ ਕਿਸੇ ਤਰੀਕੇ ਨਾਲ ਪਹੁੰਚ ਹੀ ਜਾਂਦੀ ਹੈ, ਕਿਉਂਕਿ ਇੱਕ ਵਾਰੀ ਗੱਲ ਜਿਹੜੀ ਹੈ ਕਪਲ ਤੋਂ ਬਾਹਰ ਚਲੀ ਗਈ ਤਾਂ ਫਿਰ ਉਹਦੇ ਫੈਲਣ ਨੂੰ ਟਾਈਮ ਨਹੀਂ ਲੱਗਦਾ। ਇਹਦਾ ਬੱਚੇ ਦੇ ਦਿਮਾਗ ਤੇ ਲੌਂਗ ਟਰਮ ਇਫੈਕਟ ਹੋ ਸਕਦਾ ਹੈ। ਸੋ ਜ਼ਿਆਦਾ ਇਸ ਗੱਲ ਨੂੰ ਨਾ ਫੈਲਾਇਆ ਜਾਏ, ਜ਼ਿਆਦਾ ਇੱਧਰ ਉੱਧਰ ਨਾ ਦੱਸਿਆ ਜਾਏ ਤੇ ਜ਼ਿਆਦਾ ਵਧੀਆ ਹੈ। ਉਸ ਤੋਂ ਇਲਾਵਾ ਪੇਸ਼ੈਂਟਸ ਪੁੱਛਦੇ ਹਨ ਕਿ ਇਹਦੇ ਨਾਲ ਸਾਡੀ ਜਿਹੜੀ ਹੈਲਥ ਹੈ ਉਹਦੇ ਤੇ ਤਾਂ ਨਹੀਂ ਕੋਈ ਇਫੈਕਟ ਹੁੰਦਾ। ਉਹਦੇ ਵਿੱਚ ਇਹ ਹੈ ਕਿ ਜਿੱਦਾਂ 35 to 40 ਇਅਰਸ ਬੱਚੇ ਹੋਣ ਲਈ ਵੀ ਜ਼ਿਆਦਾ ਉਮਰ ਹੈ, ਇਹਦੇ ਵਿੱਚ BP, ਸ਼ੂਗਰ, ਥਾਇਰੋਇਡ ਹੋਣ ਦੀ ਟੈਂਡੈਂਸੀ ਵੈਸੇ ਹੀ ਪੇਸ਼ੈਂਟ ਦੀ ਜ਼ਿਆਦਾ ਹੁੰਦੀ ਹੈ, ਤਾਂ ਉਹਦੇ ਨਾਲ ਬੱਚੇ ਦੇ ਉੱਤੇ ਜਿਹੜਾ ਓਬਸਟੈਟ੍ਰਿਕ ਰਿਸਕ ਹੈ, ਜਿੱਦਾਂ ਕਿ ਡਿਲੀਵਰੀ ਸਿਜ਼ੇਰੀਅਨ ਸੈਕਸ਼ਨ ਤੋਂ ਹੋਣ ਦਾ ਖਤਰਾ ਜਾਂ ਫਿਰ ਔਲ ਨੀਚੇ ਹੋਣ ਦਾ ਖਤਰਾ, ਉਹ ਸਾਰੀਆਂ ਪ੍ਰੋਬਲਮਸ ਜਿਹੜੀਆਂ ਹੈਗੀਆਂ, ਬੱਚੇ ਦਾ ਕਮਜ਼ੋਰ ਹੋਣ ਦਾ ਖਤਰਾ, ਉਹ ਵੈਸੇ ਵੀ 35 ਤੋਂ 40 ਸਾਲ ਦੀ ਉਮਰ ਵਿੱਚ ਥੋੜਾ ਜਿਹਾ ਹਾਇਰ ਚਾਂਸ ਹੁੰਦਾ ਹੈ। ਸੋ ਡੋਨਰ ਐਗ IVF ਦੀ ਪ੍ਰੈਗਨੈਂਸੀ ਵਿੱਚ ਵੀ ਜਿਹੜੀਆਂ ਹੈਗੀਆਂ ਪਲੇਸੈਂਟਲ ਪ੍ਰੋਬਲਮਸ, ਜਿੱਦਾਂ ਔਲ ਦੀਆਂ ਪ੍ਰੋਬਲਮਸ, ਔਲ ਤੋਂ ਬੱਚੇ ਨੂੰ ਜਿਹੜਾ ਬਲੱਡ ਜਾਂਦਾ ਉਹਦੇ ਵਿੱਚ ਥੋੜੀਆਂ ਪ੍ਰੋਬਲਮਸ ਹਾਇਰ ਸਾਈਡ ਤੇ ਹੁੰਦੀਆਂ ਹਨ। ਪਰ ਇਹਦੇ ਵਿੱਚ ਅਸੀਂ ਦੇਖਦੇ ਹਾਂ ਕਿ ਇੱਕ ਵਧੀਆ ਜਿਹੜਾ ਸੈਂਟਰ ਹੈ ਜਿਹਦੇ ਵਿੱਚ ਜੇ ਮੈਨੇਜਮੈਂਟ ਹੋਵੇ ਤੇ ਕੋਈ ਖਾਸ ਇਹਦੇ ਨਾਲ ਫਰਕ ਨਹੀਂ ਪੈਂਦਾ। ਫਾਈਨਲੀ ਮੈਂ ਇਹੀ ਕਹਿਣਾ ਚਾਹਾਂਗੀ ਕਿ ਇੱਕ ਵਧੀਆ ਸੈਂਟਰ ਤੇ ਇੱਕ ਵਧੀਆ ਕੰਸਲਟੈਂਟ ਦੀ ਚੋਇਸ ਤੁਹਾਨੂੰ ਆਪਣੇ ਬੱਚੇ ਤੱਕ ਸ਼ਾਰਟ ਰੂਟ ਤੋਂ ਪਹੁੰਚਾ ਸਕਦਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ।